ਅਸਲਾਮੁਅਲੈਕਮ ਜੀ, ਸਾਡੇ ਬਹੁਤ ਹੀ ਪਿਆਰੇ ਮੁਅੱਜ਼ਜ਼ ਮਹਿਮਾਨ ਆਏ ਨੇ ਜਨਾਬ, ਜਰਮਨੀ ਦੀ ਇੱਥੇ ਵਿਜ਼ਿਟ ਕਰਨ ਆਏ ਨੇ। ਜੈਸਾ ਕਿ ਤੁਹਾਨੂੰ ਪਤਾ, ਯੂਰਪਾਂ 'ਚ ਹੁਣ ਛੁੱਟੀਆਂ ਚੱਲਦੀਆਂ ਨੇ ਪਈਆਂ, ਅਤੇ ਇਸ ਵਾਸਤੇ ਇਹ ਆਏ ਨੇ ਅਤੇ ਘੁੰਮਣ ਫਿਰਨ, ਅਤੇ ਆਏ ਸਾਦਤ ਹਾਸਲ ਹੋਈ ਹੈ ਸਾਨੂੰ। ਇਹ ਸਾਡੇ ਪਿੰਡਾਂ ਦੇ ਨੇ, ਸਾਡੇ ਭਰਾ ਨੇ, ਇੱਥੇ ਆਏ ਨੇ ਸਾਡੇ ਡੇਰੇ 'ਤੇ ਗੱਪ ਸ਼ੱਪ ਲਾਉਣ ਵਾਸਤੇ। ਅਤੇ ਕੀ ਭਾਈ ਜੀ, ਕੀ ਤਾਰਫ ਹੈ ਤੁਹਾਡਾ, ਕੀ ਨਾਂ ਹੈ? ਮੇਰਾ ਨਾਂ ਜੀ ਸ਼ਾਨ ਅਲੀ। ਸ਼ਾਨ ਅਲੀ ਨਾਂ ਹੈ, ਫਰਾਮ ਜਰਮਨੀ ਦੀ ਜੀ। ਮੁਹੰਮਦ ਉਸਮਾਨ ਫਰਾਮ ਜਰਮਨੀ। ਇਹ ਅੱਗੇ ਹੀ ਸਾਡੇ ਕੋਲ ਨੇ ਆਪਣੀ ਸ਼ਖਸੀਅਤ, ਭਾਈ ਅਹਿਸਾਨ ਸਾਹਿਬ। ਇਹ ਜੀ ਦੋ ਹੁਣ ਭਾਈ ਐਨਕਾਂ ਵਾਲੇ ਆਏ ਨੇ, ਇਹ ਵੀ ਮਸ਼ਹੂਰ ਮਰੂਸ ਸ਼ਖਸੀਅਤ ਨੇ। ਭਾਈ ਇਕਬਾਲ ਸਾਹਿਬ ਦੇ, ਤੁਹਾਡਾ ਕੀ ਨਾਂ ਹੈ? ਵਸੀਮ। ਸਿੱਧਾ ਹੀ ਵਸੀਮ ਹੀ ਹੈ, ਕੋਈ ਨਾਲ ਕਾਪੀ ਸ਼ਮੀ ਹੈ? ਅੱਛਾ ਵਸੀਮ। ਇਹ ਜਿਹੜੇ ਨੇ ਚੌਧਰੀ ਖਾਲਸਾ ਸਾਹਿਬ, ਅਤੇ ਇਹ ਤੁਸੀਂ ਹੁਣ ਦੱਸੋ ਆਪਣਾ ਨਾਂ। ਚੌਧਰੀ ਅਹਿਸਾਨ ਲਈ, ਫਰਾਮ ਪੋੜਾ ਵਾਲਾ। ਇਹ ਜੀ ਇੱਥੇ ਹੁਣ ਕੱਲ੍ਹ ਕਬੱਡੀ ਦਾ ਮੈਚ ਵੀ ਹੈ, ਅਤੇ ਵੈਸੇ ਵੀ ਇੱਥੇ ਹੁਣ ਗੱਪ ਸ਼ੱਪ ਹੋ ਰਹੀ ਹੈ ਜੀ। ਹਾਂ, ਇਹ ਕਬੱਡੀ ਵੇਖਣ ਵੀ ਆਏ ਨੇ, ਕਹਿੰਦੇ ਨੇ ਚਲੋ ਆਏ ਹਾਂ ਇਸੇ ਬਹਾਨੇ ਇੱਥੇ, ਕਬੱਡੀ ਦਾ ਮੈਚ ਹੈ ਵੀ ਹੈ, ਅਤੇ ਚਲੋ ਉੱਧਰੋਂ ਵੀ ਮਹਿਸੂਸ ਹੋ ਜਾਂਦੇ, ਕਿਉਂਕਿ ਜਿਹੜੀ ਕਬੱਡੀ ਗੇਮ ਹੈ ਨਾ, ਇਹ ਖੇਡ ਹੈ ਪੰਜਾਬੀਆਂ ਦੀ, ਅਤੇ ਇਹਨੂੰ ਜ਼ਿੰਦਾ ਰੱਖਣ ਵਾਸਤੇ ਇੱਥੇ ਸਾਡੇ ਹੈ ਜਿਹੜੇ ਕੋਚ ਸਾਹਿਬ ਨੇ, ਭਾਈ ਮੋਹਮਦ ਇਕਬਾਲ ਸਾਹਿਬ, ਇਹਨਾਂ ਨੇ ਖੁਦ ਵੀ ਉੱਥੇ ਨਾਮ ਪਾਕਿਸਤਾਨ ਰੋਸ਼ਨ ਕੀਤਾ ਕਬੱਡੀ ਵਿੱਚ, ਅਤੇ ਇਹ ਬਕਾਇਦਾ ਇੱਥੇ ਸਪੇਨ ਬਾਰਸਲੋਨਾ ਸਰ ਜ਼ਮੀਨ 'ਤੇ ਇਹ ਜਿਹੜੀਆਂ ਟਰਾਫੀਆਂ ਨੇ ਨਾ, ਇਹ ਇਹਨਾਂ ਦੀ ਮਹਿਰੂ ਨੇ ਮਿੰਨਤ ਨੇ। ਕਿਉਂ ਜੀ ਭਾਈ ਜੀ, ਕੱਲ੍ਹ ਦੇ ਕਬੱਡੀ ਦੇ ਮੈਚ ਦੇ ਬਾਰੇ ਕੋਈ ਥੋੜ੍ਹਾ ਤਬਸਰਾ? ਕਬੱਡੀ ਦਾ ਮੈਚ ਇੰਡੀਆ ਦੇ ਪਾਕਿਸਤਾਨ ਦੇ ਪਲੇਅਰ ਸਾਰੇ ਆਲ ਯੂਰਪ ਦੀਆਂ ਆ ਰਹੇ ਨੇ? ਨਹੀਂ, ਆਲ ਯੂਰਪ ਤੋਂ ਆ ਰਹੇ ਨੇ, 6 ਟੀਮਾਂ ਹੋਣਗੀਆਂ, ਮੈਚ 6 ਹੋਣਗੇ ਜੀ ਇਨਸ਼ਾਅੱਲਾ। ਇਹ ਅੱਛਾ, ਕਿਹੜੀ ਕਿਹੜੀ ਜਗ੍ਹਾ ਤੇ ਨੇ? ਇਹ ਤ੍ਰਿਨੀਦਾਦ ਨੇ। ਅੱਛਾ, ਮੈਟਰੋ 1 ਦਾ ਸਟਾਪ। ਸਹੀ, 6 ਟੀਮਾਂ ਹੋਣਗੀਆਂ। ਠੀਕ, ਉਹਨਾਂ ਵਿੱਚ ਦੇਖੋ ਜਿਹੜੀਆਂ ਟੀਮਾਂ ਖੇਡ ਕੇ ਜਿੱਤਣਗੀਆਂ, ਉਹ ਫਾਈਨਲ ਕਿੰਨਾ ਹੁੰਦਾ ਹੈ ਜੀ ਜੀ। ਇਨਸ਼ਾਅੱਲਾ ਮੈਚ 6 ਹੋਣਗੇ, ਆਓ ਤੁਸੀਂ ਮੈਚ ਵੇਖੋ, ਹਾਂ ਇੰਜੋਏ ਕਰੋ ਆਪਣੀ ਸਕਾਫਤ ਨੂੰ, ਅਤੇ ਦਸ ਦੋ ਖਿਲਾੜੀਆਂ ਨੇ ਜਿਹੜੇ ਇੱਥੇ ਬਰੂਨਾ ਮੁਲਕ ਵੀ ਆ ਕੇ ਆਪਣੇ ਮੁਲਕ ਦਾ ਨਾਂ ਰੋਸ਼ਨ ਕਰਦੇ ਨੇ ਪਏ, ਅਤੇ ਖੇਡਾਂ ਵੱਲ ਧਿਆਨ ਦਿੱਤੇ ਆ ਨੇ ਬੱਚੇ ਨੇ, ਨਸ਼ਿਆਂ ਨੁਸ਼ਿਆਂ ਦੀ, ਦੂਜਿਆਂ ਦੀ। ਹੋਰ ਭਾਈ, ਕੈਸੀ ਫੀਲਿੰਗ ਰਹੀ ਹੈ ਇੱਥੇ ਆਏ ਤੁਸੀਂ, ਵਿਜ਼ਿਟ ਕੀਤਾ? ਅੱਛਾ, ਅਸੀਂ ਪਹਿਲੀ ਵਾਰੀ ਆਏ ਹਾਂ ਬਾਸਲਾ ਘੁੰਮ ਸ਼ਮਾ ਵਾਸਤੇ। ਅੱਛਾ ਅੱਛਾ, ਗੱਡੀ ਦੇਖਾਂ ਦੇ ਕੱਲ ਜੀ ਜੀ। ਮਾਸ਼ਾਅੱਲਾ, ਮੌਸਮ ਵੀ ਹੁਣ ਤਾਂ ਫਿੱਟ ਹੈ ਘੁੰਮਣ ਫਿਰਨ ਵਾਲਾ ਜੀ ਜੀ। ਜਰਮਨ ਦਾ ਤਾਂ ਕਹਿੰਦੇ ਨੇ ਕੋਈ ਥੋੜ੍ਹੀ ਹਲਕੀ ਬੁਲਕੀ ਠੰਡ ਹੈ ਇੱਥੇ ਨਾ। ਅੱਛਾ, ਇੱਥੇ ਇੱਥੇ ਮੌਸਮ ਫਿੱਟ ਹੈ ਪੂਰਾ, ਗੋਰਿਆਂ ਵਾਲਾ ਇੰਜੋਏ ਕਰਨ ਵਾਲਾ ਜਾ ਜਾ। ਇੱਥੇ ਤਾਂ ਬਹੁਤ ਜ਼ਿਆਦਾ ਕਮਿਊਨਿਟੀ ਹੈ, ਮੈਂ ਖੁਦ ਰਹਿ ਕੇ ਆਇਆ ਇਟਲੀ ਵੱਲ ਵੀ, ਪੁਰਤਗਾਲ ਵੱਲ ਵੀ, ਲੇਕਿਨ ਇਹ ਮਾਹੌਲ ਜਿਹੜਾ ਨਾ ਬਾਰਸਲੋਨੇ ਵਾਲਾ, ਇਹ ਨਹੀਂ ਮਿਲਿਆ ਉੱਥੇ, ਉੱਧਰ ਮਤਲਬ ਉਹ ਫੀਲ ਹੀ ਯੂਰਪ ਵਾਲੀ ਹੈ। ਇੱਥੇ ਤਕਰੀਬਨ ਆਵਾਮ ਹੈ ਆਪਣੀ ਬਹੁਤ ਜ਼ਿਆਦਾ ਜਾ ਜਾ, ਦੇਸੀ ਬਹੁਤ ਜ਼ਿਆਦਾ ਜਾ ਜਾ ਜੀ ਜਾ। ਉਹ ਫਿਰ ਇਹ ਹੈ ਨਾ, ਮਾਹੌਲ ਅੱਛਾ ਰਹਿੰਦਾ ਨਾ। ਕਿਉਂ ਜੀ ਭਾਈ, ਮੈਂ ਤਾਂ ਇੱਥੇ ਵਾਲੀਬਾਲ ਖੇਡਦੇ ਪਏ, ਮੈਂ ਤਾਂ ਉਹਨਾਂ ਨੇ ਆਖਿਆ ਮੈਂ ਭਾਈ ਹਰੀ ਪਹੁੰਚੇ ਹੋਣ ਦੇ, ਕੋਈ ਅੱਜ ਗਏ ਅੱਛਾ ਅੱਛਾ ਅੱਛਾ। ਤੁਸੀਂ ਉੱਧਰੋਂ ਪੂਰਾ ਰਹਿਣ ਦਿਆ ਉਹ ਜਦੋਂ ਗਿਆ ਸੀ ਉਹ ਜਜ਼ੀਰੇ ਵੱਲ? ਅੱਛਾ, ਤੁਸੀਂ ਵੀ ਜੂੰ ਵਾਲੀਬਾਲ ਵਾਸਤੇ ਆਏ, ਪਰਤ ਕੇ ਤੁਸੀਂ ਆਖਿਆ ਹੁਣ ਥੋੜ੍ਹੀ ਛੋੜੀ ਦੇਖ ਕੇ ਜਾਣੀ ਹੈ। ਠੀਕ ਕੀਤਾ ਜੀ, ਚੰਗਾ ਕੀਤਾ, ਇਹਨਾਂ ਨੇ ਵੀ ਕੰਮ ਛੱਡ ਦਿੱਤੇ। ਪੂਰਾ ਪ੍ਰੋਟੋਕੋਲ ਇਹਨਾਂ ਨੇ ਦੇਣਾ।